वाहेगुरु जी का खालसा, वाहेगुरु जी की फतेह। अज एक बार फिर पंजाब दे मुख्यमंत्री ने बहुत थल्ले लेवल की जी राजनीति वह की है, भावें कि कोई नवी गल नहीं, क्योंकि मुख्यमंत्री साहब न बहुत थल्ले लेवल की घटिया मानसिकता वाली राजनीति करन दी आदत पैगी। वह आदत क्यों पैगी उहदे विच आपां जावांगे। गल समझण वाली है कि पिंड दे विच कोई नलायक बंदा हुंदा है, जदों उहदी कोई ना सुणे फिर उह रौला पा लैंदा, या कई वारी बंदा मुद्दे तों भटकाउण लई दूजी गल छेड़ लैंदा। अज जो मान साहब ने एक फिर सरदार सुखबीर सिंह बादल जी की पुरानी फोटो कट के पा के, हालांकि वह परिवारक फोटो है, निजी फोटो ने परिवारक दियां, उहदी लोड़ क्यों पई? लोड़ इस करके पई है क्योंकि जिहड़े पंजाब दे मुद्दे ने यह सुन लो, भगवंत मान ते भगवंत मान दे चेलियां तक मेरी बेनती है, गल पहुंचा भी दिओ। लोड़ क्यों पई? पहली गल तां तुहाडियां बहुत वीडियो अज तुरियां फिरदियां ने, किते तुसीं मेज ते दारू पी के डिगे पए हो बर्गरां दे उपर, किते तुसीं सिक्योरिटी वाले फड़ी जा रहे ने, किते आवाजां मार रहे ने सिख नौजवान तुहानूं कि दारू पीती हुई है, ये गुरु ग्रंथ साहिब दी हाजरी विच आया। मैं वह गल्लां छड्डो, वह गल्लां नूं छड्डो, वह तां हुण बच्चा बच्चा जाणदा पंजाब। गल मैं मुद्दे ते आउणा कि लोड़ क्यों पई तुहानूं, यह छोटी राजनीति करन दी लोड़ क्यों पैंदी है? बार बार लोड़ तां पैंदी है क्योंकि तुसी पंजाबियां नूं, पंजाब दे लोकां नूं गुमराह करके उहनां दा ध्यान भटकाउंदे हो। मुद्दा अज दा यह है कि पंजाब दे विच हड़ आए, जिहड़ा लेटेस्ट मुद्दा, ते हड़ां दे विच तुसी फड़ां दा बहु मार रहे हो कि मैं मुर्गी दे पैसे भी दऊं, मैं मझां दे पैसे भी दऊं, मैं घर डिके दे पैसे दऊं, देना कख नहीं। पहली गल तां जिहड़े भी इह वीडियो सुणदे ने, मेरी बेनती है सारिआं तक पहुंचा जरूर दिओ, हड़ आए क्यों? एक तो कुदरती मार, दूजी गल आरटीआई राही निकल आवे समान सारा, फिर खुलासा भी करांगे। हड़ एक कुदरती मार आ, दूजी नलायकी है सरकार की। नलायकी की है? इन्होंने दरियावां दे विच छोटियां नदियां दे विच चैक डैम बनाए ने। यह डिटेल मेरे को फोन दे विच काफी हद तक आ भी गई है, पर आरटीआई राही पक्की कढ़ा लीए कि छोटियां नदियां कई नालियां दे विच, कई जिलों के पटियाला, रोपड़, लुधियाना, जलंधर, कई जिलों के चैक डैम बनाए गए हैं, बिच पत्थर दियां या उन्हां दियां इंटां दे गल पक्कियां दीवारां बनाई गई छोटियां कि पानी स्टोरेज करना है। यह सरकार दे डिपार्टमेंट की गल है कि पानी स्टोरेज करांगे, चैक डैम बनावांगे छोटे, वो पानी तां बाहर आया। यदि पूरी डिटेल लेके करांगे खुलासे, भी तुहाडा कढ़ांगे जनाजा पूरा। दूजी गल, जे हड़ आ गए तुहाडियां वीडियो सारिया मानसा पईआं ने कि आ घग्गर जांदा यार, यही नहीं 70 साल च लूट आया, पर तुसीं कर लिया। हुण सब तो वध जो 70 साल च नुकसान नहीं होया, इस बार होया। दो कारण ने, फील्ड वाले जिहड़े ये महकमे दे ड्रेन महकमे दे फील्ड वाले जिहड़े अफसर मुलाजम सीगे, उह तुसीं लाते दफ्तरां च, ते दफ्तरां वाले लाते फील्ड च नवां एक्सपैरिमेंट करिया, ते दफ्तरां वाले नूं फील्ड थले ग्राउंड का पता ही नहीं, तां इह पंगे पए होए ने नलैकियां करके। चैक डैम एक मुद्दा, एक नलैकी, दूजी नलैकी है जिहड़े तुसीं तबादले करके ये जिहड़े अफसर चेंज किते, मुलाजम चेंज किते ग्राउंड के दफ्तर के फील्ड वाले। अगली गल, जदों हड़ आ गए तां तुसीं कोई मदद नहीं कर सके सिवाय पजामे चक के फोटो खिचाण तों इलावा। इसलिए तुसीं लोकां दा ध्यान भटकाउंदे हो। मुद्दा जे है कि 4 गुणा वध पंजाब दे विच नशा विक रहा है, 4 गुणा वध मरन वालियां दीआं गिणतियां हो गईआं। उदों तुसीं बड़ा जज्बाती हो गए, कहिंदे सी कि यार मैनू बड़ा, मेरा दिल दर्दा, चुल्हिआं दी सीवियां अग बुझ गई, चुल्हिआं दे रोटियां नहीं पकदियां, हुण पकदियां ने, 4 गुणा वध मौतां हो रही है, हर रोज़ आपां वीडियो देख रहे हैं। तो मेरी पंजाब दे लोकां नूं बेनती है कि जे तां तुसीं अपना भला चाहुंदे हो, ये जिहड़ा नित
ਡਰਾਮਾ ਕਰਦਾ ਭੰਡ ਉਹ ਤੋਂ ਬਚੋ ਅਸਲ ਮੁੱਦਿਆਂ ਤੇ ਲਿਆਓ ਇਹਨਾਂ ਨੂੰ ਕਿ ਨਸ਼ਾ ਬੰਦ ਹੋ ਗਿਆ ਜਿਹੜਾ ਤੁਸੀਂ ਕਹੇ ਸੀ ਚਾਰ ਹਫ਼ਤਿਆਂ 'ਚ ਨਸ਼ਾ ਬੰਦ ਕਰ ਦਿਆਂਗੇ ਕੋਈ ਵੱਡੀ ਕਾਰਵਾਈ ਹੋਈ ਮੌਤਾਂ ਦੀ ਗਿਣਤੀ ਘਟੀ ਕਿਸਾਨ ਖੁਦਕੁਸ਼ੀਆਂ ਕਰਨ ਤੋਂ ਹਟ ਗਏ ਮੁਆਵਜ਼ਾ ਦੇ ਦਿੱਤਾ ਕਿਸੇ ਨੂੰ ਹੜ੍ਹਾਂ ਦਾ ਸਹੀ ਜਿਹੜੀ ਗੱਲ ਉਹ ਸਾਹਮਣੇ ਲਿਆਓ ਸੋ ਇਸ ਲਈ ਭਗਵੰਤ ਮਾਨ ਜਿਹੜੀ ਹੈ ਉਹ ਬਾਰ ਬਾਰ ਹੇਠਲੇ ਪੱਧਰ ਦੀ ਰਾਜਨੀਤੀ ਕਰਨ ਤੇ ਉਤਰਿਆ ਹੋਇਆ ਨਿੱਜੀ ਕਮੈਂਟਾਂ ਤੇ ਨਿੱਜੀ ਫੋਟੋਆਂ ਤੇ ਮੁੱਦੇ ਇਹ ਨਹੀਂ ਹੈਗੇ ਪੰਜਾਬ ਦੇ ਕਿ ਕੌਣ ਆਪਣੇ ਘਰੇ ਕੀ ਕਰ ਰਿਹਾ ਹਰੇਕ ਇਨਸਾਨ ਦੀ ਆਪਣੀ ਪਰਸਨਲ ਲਾਈਫ ਹੈ ਉਹ ਆਪਣੇ ਘਰੇ ਅਗਲਾ ਕੋਈ ਖੇਡ ਰਿਹਾ ਹੈ ਨਹਾ ਰਿਹਾ ਹੈ ਨੱਚ ਰਿਹਾ ਹੈ ਕੁੱਦ ਰਿਹਾ ਹੈ ਬੱਚਿਆਂ ਨਾਲ ਖੇਡ ਰਿਹਾ ਇਹ ਨਿੱਜੀ ਨਿੱਜੀ ਮੁੱਦਾ ਹਰੇਕ ਦਾ ਮੈਂ ਆਪਣੇ ਘਰੇ ਆ ਕੇ ਦਸਤਾਰ ਲਾ ਕੇ ਮੈਂ ਸਵੇਰ ਤੱਕ ਪਰਨਾ ਬੰਨਦਾ ਨਹੀਂ ਬੰਨਦਾ ਕਿਉਂਕਿ ਸਾਰਾ ਦਿਨ ਪੱਗ ਬੰਨੀ ਹੁੰਦੀ ਹੈ ਹਰੇਕ ਇਨਸਾਨ ਨੂੰ ਹੁੰਦਾ ਕਿ ਯਾਰ ਖੁੱਲ੍ਹਾ ਘਰ ਦੇ ਵਿੱਚ ਘੁੰਮ ਲਓ ਇਹ ਮੇਰਾ ਨਿੱਜੀ ਮੁੱਦਾ ਪਰਿਵਾਰਕ ਮੁੱਦਾ ਪਰ ਤੁਸੀਂ ਮੁੱਦਿਆਂ ਤੋਂ ਧਿਆਨ ਭਟਕਾ ਰਹੇ ਹੋ ਕੱਚੇ ਅਧਿਆਪਕ ਪੱਕੇ ਨਹੀਂ ਹੋਏ ਤਿੰਨ ਤਿੰਨ ਵਾਰ ਬੋਰਡ ਲਾਤੇ ਤੁਸੀਂ ਤਿੰਨ ਤਿੰਨ ਵਾਰ ਬੋਰਡ ਕੀਤੇ ਨਹੀਂ ਕੀਤੇ ਨਸ਼ਾ ਬੰਦ ਕੀਤਾ ਨਹੀਂ ਕੀਤਾ ਮੌਤਾਂ ਦੀ ਗਿਣਤੀ ਰੋਕ ਲਈ ਨਹੀਂ ਰੋਕੀ ਹਰ ਗੱਲ ਤੇ ਰਾਜਨੀਤੀ ਮੈਂ ਫਿਰ ਕਹਿ ਰਿਹਾ ਛੋਟੀਆਂ ਨਦੀਆਂ ਨਾਲਿਆਂ ਇਹ ਦਰਿਆਵਾਂ ਦੇ ਵਿੱਚ ਚੈੱਕ ਡੈਮ ਬਣਾਏ ਆਰਟੀਆਈ ਰਾਹੀਂ ਤੁਹਾਡੇ ਸਾਹਮਣੇ ਵੀ ਲਿਆਵਾਂਗੇ ਸਾਰਾ ਡਿਟੇਲ ਇਹ ਅਫਸਰਾਂ ਦੀਆਂ ਮੁਲਾਜ਼ਮਾਂ ਦੀਆਂ ਫੀਲਡ ਵਾਲਿਆਂ ਦੀਆਂ ਦਫ਼ਤਰ 'ਚ ਦਫ਼ਤਰ ਵਾਲਿਆਂ ਦੀਆਂ ਫੀਲਡ ਵਿੱਚ ਨਵਾਂ ਐਕਸਪੈਰੀਮੈਂਟ ਕਰਕੇ ਬਦਲੀਆਂ ਕੀਤੀਆਂ ਇਹ ਅੰਦਰ ਦੀਆਂ ਗੱਲਾਂ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਫੀਲਡ ਦਾ ਉਹਨਾਂ ਨੂੰ ਲਾਇਆ ਗਿਆ ਤੇ ਤਾਂ ਇਹ ਤਾਂ ਇੰਨਾ ਨੁਕਸਾਨ ਹੋਇਆ ਹੜ੍ਹਾਂ ਦਾ ਕੁਦਰਤੀ ਮਾਰ ਨਹੀਂ ਪਈ ਜ਼ਿਆਦੇ ਜ਼ਿਆਦੇ ਨਲਾਇਕੀ ਨਾਲ ਨੁਕਸਾਨ ਹੋਇਆ ਤੇ ਤੁਸੀਂ ਬੜੀਆਂ ਗੱਲਾਂ ਮਾਰ ਗਏ ਕਿ ਮੈਂ ਹਰ ਚੀਜ਼ ਦੇ ਮੁਰਗੀ ਦੇ ਬੱਕਰੀ ਦੇ ਮਹਿਸ ਦੇ ਘਰ ਡਿੱਗੇ ਦੇ ਸਾਰੇ ਪੈਸੇ ਦਊਂਗਾ ਜਿੱਦਣ ਦਊਂਗੇ ਉਹ ਵੀ ਦੇਖ ਲਾਂਗੇ ਕੱਖ ਨਹੀਂ ਤੁਸੀਂ ਦੇਣਾ ਸੋ ਤੁਸੀਂ ਟੋਟਲ ਪੰਜਾਬ ਦੇ ਲੋਕਾਂ ਨੂੰ ਮੁੱਦੇ ਤੋਂ ਭਟਕਾ ਕੇ ਇੱਕ ਹੋਛੀ ਰਾਜਨੀਤੀ ਕਰ ਰਹੇ ਹੋ ਕੇਜਰੀਵਾਲ ਜੀ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਗਏ ਮੈਂ ਤਾਂ ਇਹ ਸਮਝ ਨਹੀਂ ਆਉਂਦੀ ਕਿ ਮੈਂ ਕਿਸੇ ਕੇ ਸਾਥ ਸਮਝੌਤਾ ਨਹੀਂ ਕਰੂੰਗਾ ਪਹਿਲਾਂ ਪਹਿਲੀ ਸਰਕਾਰ ਕਾਂਗਰਸ ਗੱਲ ਬਣਾਈ ਅੱਜ ਫਿਰ ਕਾਂਗਰਸ ਗੱਲ ਸਮਝੌਤਾ ਉੱਥੇ ਦਿੱਲੀ ਜੱਪੀਆਂ ਪੈ ਰਹੀਆਂ ਸੀ ਤੇ ਮਾਨ ਸਾਹਿਬ ਵੀ ਮਗਰ ਮਗਰ ਫਿਰ ਰਹੇ ਸੀ ਹੱਥ ਬੰਨਦੇ ਰਾਹੁਲ ਗਾਂਧੀ ਨੂੰ ਉਹਨੇ ਕਹਿੰਦਾ ਛੱਡ ਤੂੰ ਪਰੇ ਹੱਟ ਨਵੇਂ ਟੋਟਕੇ ਰੋਜ਼ ਨਵੀਆਂ ਗੱਲਾਂ ਹੋਈ ਚੁਟਕਲੇਦਾਰ ਨਹੀਂ ਮਾਨ ਸਾਹਿਬ ਪੰਜਾਬੀ ਸਭ ਜਾਣਦੇ ਨੇ ਸਰਕਾਰ ਤੁਹਾਡੀ ਆ ਤਾਂ ਕਰਕੇ ਤੁਹਾਡੇ ਖਿਲਾਫ਼ ਬੋਲਣ ਵਾਲਿਆਂ ਦੀ ਗਿਣਤੀ ਥੋੜ੍ਹੀ ਹੋ ਸਕਦੀ ਆ ਥੋੜ੍ਹੀ ਹੋ ਸਕਦੀ ਹੈ ਗਿਣਤੀ ਕਿਉਂਕਿ ਜ਼ਿਆਦਾਤਰ ਲੋਕ ਸੋਚਦੇ ਆ ਵੀ ਸਰਕਾਰ ਆ ਯਾਰ ਕੰਮ ਲੈ ਲਓ ਕੋਈ ਗੱਲ ਨਹੀਂ ਪਰ ਨਹੀਂ ਜਦੋਂ ਹੰਕਾਰ ਭਰਿਆ ਹੁੰਦਾ ਨਾ ਉਦੋਂ ਨਹੀਂ ਦਿਖਦਾ ਉਦੋਂ ਸਾਰੇ ਆਪਣੇ ਲੱਗਦੇ ਨੇ ਤੁਸੀਂ ਕਹਿੰਦੇ ਸੀ ਪਰਿਵਾਰਵਾਦ ਤੁਹਾਡੇ ਮਾਨਯੋਗ ਧਰਮ ਪਤਨੀ ਜੀ ਕੱਲ੍ਹ ਵੀ ਉਦਘਾਟਨ ਕਰਕੇ ਗਏ ਨੇ ਬੱਸ ਸਟੈਂਡ ਦਾ ਪਟਿਆਲੇ ਬੱਸ ਸਟੈਂਡ ਦਾ ਸੀ ਕਾਹਦਾ ਸੀ ਟੈਂਕੀ ਦਾ ਸੀ ਇਹ ਪਰਿਵਾਰਵਾਦ ਨਹੀਂ ਦੂਜਿਆਂ ਦੇ ਉਂਗਲੀ ਚੱਕਦੇ ਸੀ ਤੁਸੀਂ ਕਹਿੰਦੇ ਸੀ ਫੋਟੋਆਂ ਤੇ ਅੱਜ ਦੱਸੋ ਤੁਸੀਂ ਕਿੱਥੇ ਕਿੱਥੇ ਫੋਟੋਆਂ ਲਾ ਰਹੇ ਸਾਰਾ ਮੋਹਾਲੀ ਪਟਿਆਲਾ ਫਤਿਹਗੜ੍ਹ ਡੱਕਿਆ ਪਿਆ ਬੋਰਡ ਲਾ ਲਾ ਕੇ ਕਿਸੇ ਨੂੰ ਰਾਸ਼ਨ ਵੰਡਣ ਗਏ ਕਹਿੰਦੇ ਜੀ ਹਲੇ ਦੋ ਦਿਨ ਰਾਸ਼ਨ ਨਹੀਂ ਦੇ ਸਕਦੇ ਹਲੇ ਮਾਨ ਸਾਹਿਬ ਦੀ ਫੋਟੋ ਲੱਗ ਰਹੀ ਹੈ ਸੋ ਹੋਛੀ ਰਾਜਨੀਤੀ ਤੋਂ ਬਾਹਰ ਆਓ ਤੇ ਪੰਜਾਬ ਦੇ ਲੋਕਾਂ ਨੂੰ ਜਵਾਬ ਦਿਓ ਤੁਸੀਂ ਜਵਾਬ ਦੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਇਸ ਲਈ ਜਵਾਬ ਤੁਹਾਨੂੰ ਦੇਣਾ ਪੈਣਾ ਕਿ ਦੱਸੋ ਕਿਸਾਨ ਖੁਦਕੁਸ਼ੀਆਂ ਕਿਉਂ ਕਰ ਰਹੇ ਨੇ ਦੱਸੋ ਤੁਸੀਂ ਰੁਜ਼ਗਾਰ ਕਿਉਂ ਨਹੀਂ ਦੇ ਰਹੇ ਭ੍ਰਿਸ਼ਟਾਚਾਰ ਬੰਦ ਕਿਉਂ ਨਹੀਂ ਹੋ ਰਿਹਾ ਕਿਉਂ ਤੁਹਾਡੇ MLA ਮੰਤਰੀ ਸਾਰੇ ਭ੍ਰਿਸ਼ਟਾਚਾਰ ਦੇ ਵਿੱਚ ਫਸੇ ਹੋਏ ਨੇ ਹਰ ਚੀਜ਼ ਦਾ ਰੇਟ ਡਬਲ ਹੋ ਗਿਆ ਭ੍ਰਿਸ਼ਟਾਚਾਰ ਦੇ ਵਿੱਚ ਇੰਨਾ ਵੱਧ ਗਿਆ ਕੰਮ ਨਸ਼ਾ ਚਾਰ ਗੁਣਾ ਵੱਧ ਗਿਆ ਮੌਤਾਂ ਦੀ ਗਿਣਤੀ ਚਾਰ ਗੁਣਾ ਵੱਧ ਗਈ ਇਹ ਜਵਾਬ ਤੁਹਾਨੂੰ ਦੇਣੇ ਪੈਣੇ ਨੇ ਕੱਲਾ ਦੂਜੀਆਂ ਪਾਰਟੀਆਂ ਦੇ ਲੀਡਰਾਂ ਪਰ ਟ੍ਰੋਲ ਕਰਕੇ ਫੋਟੋਆਂ ਪਾ ਕੇ ਕੰਮ ਨਹੀਂ ਚੱਲਣਾ ਜੇ ਤੁਹਾਡਾ ਇਹਦੇ ਗੱਲ ਢਿੱਡ ਭਰਦਾ ਅਸੀਂ ਉਹ ਬਣ ਦਿੰਦੇ ਲਿਜਾ ਕੇ ਦੱਸੋ ਕਿੱਥੇ ਵੰਡਣੀ ਆ ਪਰ ਇਹਦੇ ਗੱਲ ਕੰਮ ਨਹੀਂ ਚੱਲਣਾ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਪੈਣਾ ਤੁਸੀਂ ਦੱਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਡੇਢ ਸਾਲ 'ਚ ਕਿੰਨੀਆਂ ਬੇਅਦਬੀਆਂ ਹੋ ਗਈਆਂ ਤੁਹਾਡਾ ਇੱਕ ਟਵੀਟ ਬਿਆਨ ਤੱਕ ਨਹੀਂ ਆਇਆ ਹਰ ਰੋਜ਼
ਕਿੰਨੇ ਨੌਜਵਾਨ ਟੀਕੇ ਲਾ ਕੇ ਨਸ਼ਿਆਂ ਨਾਲ ਮਰ ਰਹੇ ਨੇ। ਹੁਣ ਵੀ ਪੰਜਾਬ ਹੁਣ ਪੰਜਾਬ ਨੂੰ ਅੱਗ ਨਹੀਂ ਲੱਗੀ, ਹੁਣ ਕਿਉਂ ਨਹੀਂ ਬੋਲਦੇ? ਤੁਹਾਡੀ ਮਾਤਾ ਜੀ, ਤੁਹਾਡੀ ਭੈਣ, ਤੁਹਾਡੀ ਧਰਮ ਪਤਨੀ ਰੀਵਨ ਕੱਟਦੇ ਫਿਰਦੇ ਨੇ, ਹੁਣ ਪਰਿਵਾਰਵਾਦ ਨਹੀਂ ਹੈ, ਹੁਣ ਕੀ ਆ? ਸੋ ਇਸ ਲਈ ਇਹ ਛੋਟੀ ਤੇ ਘਟੀਆ ਰਾਜਨੀਤੀ ਤੁਸੀਂ ਕਰ ਰਹੇ ਹੋ। ਗੁਰੂ ਸਾਹਿਬ ਦੇ ਬਖਸ਼ੇ ਹੋਏ ਪੰਜ ਕਕਾਰਾਂ ਵਿੱਚੋਂ ਦਾੜੇ ਦੇ ਤੁਸੀਂ ਬੋਲ ਲਿਆ, ਨੌਜਵਾਨਾਂ ਦੇ ਪਰਚੇ ਸਿੱਖ ਨੌਜਵਾਨ ਤੁਸੀਂ ਕਰ ਲਏ, ਦਾਰੂ ਪੀ ਕੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਤੁਸੀਂ ਚਲੇ ਗਏ। ਹੋਰ ਤੁਸੀਂ ਇਸ ਤੋਂ ਘਟੀਆ ਕੀ ਕਰ ਸਕਦੇ ਹੋ? ਉਹ ਵੀ ਕਰ ਲਓ। ਸੋ ਇਸ ਲਈ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਚਾਹੀਦੀਆਂ। ਭਗਵੰਤ ਮਾਨ, ਜ਼ਿੰਮੇਵਾਰੀਆਂ ਤੋਂ ਤੈਨੂੰ ਨੱਠਣ ਨਹੀਂ ਦਿਆਂਗੇ, ਜ਼ਿੰਮੇਵਾਰੀਆਂ ਦਾ ਤੈਨੂੰ ਜਵਾਬ ਦੇਣਾ ਪਏਗਾ। ਜਿਹੜੇ ਮੁੱਦਿਆਂ ਨੂੰ, ਜਿਹੜੇ ਗੱਲਾਂ ਨੂੰ ਲੈ ਕੇ ਤੁਸੀਂ ਪੰਜਾਬ ਦੇ ਲੋਕਾਂ ਤੋਂ ਵੋਟ ਲਈ ਆ, ਉਹ ਮੁੱਦੇ ਬਾਰ ਬਾਰ ਤੁਹਾਡੇ ਮੂਹਰੇ ਰੱਖਾਂਗੇ। ਕਰਨੇ ਤੁਸੀਂ ਹੈ ਨਹੀਂ, ਪਰ ਤੁਹਾਨੂੰ ਅਸੀਂ ਬਾਰ ਬਾਰ ਯਾਦ ਕਰਾਉਂਦੇ ਰਹਾਂਗੇ, ਜੋ ਸਾਡੀ ਡਿਊਟੀ ਬਣਦੀ ਆ। ਸੋ ਇੱਕ ਵਾਰ ਫਿਰ ਮੈਂ ਤੁਹਾਡੀ ਘਟੀਆ ਰਾਜਨੀਤੀ ਦੀ ਰੱਜ ਕੇ ਨਿਖੇਧੀ ਕਰਦਾ ਅਤੇ ਮੈਂ ਸਵਾਲ ਕਰਦਾ ਯੂਥ ਦੇ ਤੌਰ ਤੇ, ਪੰਜਾਬ ਦੇ ਨੌਜਵਾਨਾਂ ਦੇ ਤੌਰ ਤੇ, ਕਿ ਤੁਸੀਂ ਆ ਸਾਨੂੰ ਜਵਾਬ ਦਿਓ ਗੱਲਾਂ ਦਾ। ਹੜ੍ਹਾਂ ਦੇ ਵਿੱਚ ਲੋਕ ਬਚਾਏ ਨਹੀਂ ਜਾ ਰਹੇ, ਧਿਆਨ ਭੜਕਾਉਣ ਲਈ ਨਵੇਂ ਸ਼ੋਸ਼ਾ ਛੱਡਦੇ ਨੇ ਰੋਜ਼, ਪਰ ਇਹ ਬਾਹਲਾ ਦੇਰ ਨਹੀਂ ਚੱਲਣੇ, ਤੁਹਾਨੂੰ ਪੰਜਾਬ ਦੇ ਮੁੱਦਿਆਂ ਦੇ, ਪੰਜਾਬ ਦੇ ਲੋਕਾਂ ਨੂੰ ਇਹ ਜਵਾਬ ਦੇਣੇ ਪੈਣਗੇ।